अस्सलामु अलैकुम। क्या हाल है जी? ठीक उम्मीद करी ना ठीक हो सो खरिया ना रसो। मैं मलिक तसवर अब्बास, तुसा मेरा यूट्यूब चैनल लेते पे हो ते ये मेरे नाल दोस्त आया बैठे जिमें कि तुसा लेते पे हो। तारिक जमील दी वीडियो दे विच भी ये हुंदा है, ये शोदा भोला जी है थोड़ा। इन्हें देख हुण इहदी शादी तैयार है, अल्लाह खैर होने हुण इहदी शादी दी तैयारी है। तां आया बैठा ते यार मेरी शादी आ गई ते कपड़ा जुते घिनन वजना है ते तू मेरे नाल आ। मैं कह कोई मसला नहीं, मैं ताबेदार वेंदे घिना दे मैं असा बिरा ताबेदार चीज जो के हैं। बहुत ही अच्छा बंदा है मैं दी असन ने ते इहदी लायकी ते इहदे चंगे फॉलोवर हैं 2000 तो फॉलोवर हैं और बड़ा ही अच्छी वीडियो शीडियो फनी बनाएदा रहा है। विलेज है तुहानू पता है गाँव के लोग अजकल ज़्यादा वायरल होते पे विलेज वीडियो ते फनी जेड़ा मजाइया बंदा है वो तो ला ज़्यादा वायरल होता पे। असा अज इतने आए बैठे से असा हूँ मोटर दी है, सारी मोटर सड़ गई है ते वत असा अंदर बह गए थोड़े कसा के व्लॉग बनाए। मोटर की समझ नहीं आती भाई मोटर नु के बने, मोटर का मसला के देता वह थी भाई बताए। ब्रेकर खराब है। ब्रेकर खराब थिया पे हूँ नवा ब्रेकर आना पोसे। जी जी हाँ अच्छा ते मैं इन सलाह देता पिया भाई असा जड़ी है ना ये टोका मशीन ते मोटर ये प्लेटा नाल सिस्टम ला दे ना वो बेहतर है, बिजली की बचत थी वैसे। जी हाँ दबो क्योंकि सारे दो चीज़ एक पानी वाली मोटर ते टोका ज्यादा इस्तेमाल होता है। हुण बाजरे का सीजन है टोका मशीन बहुत ज्यादा चलती पई है ने। जी हाँ वाह तो हुण कितने दिन घाट रह गए शादी च तेरे? अच्छा 24 दिहाड़ा बचे। अच्छा यानी एक घाट 5 दिहाड़े जी हाँ ये फुल पहली दिहाड़ी ये नहीं से दुल्हन ये क्यों दी मैंने गुलाबां दे हार पाए सू। ये ते थोनू मेन गल असा मलिक जी और शादी लाहौर करे दे पर इन दुल्हन जड़ी है लाहौर गिनन वैसू असा उन बखारे च मौजूद है इस ते बखारे च लाहौर है दी बारात वैसी बड़ी दिलचस्प वीडियो बन सी व्लॉग बन सी जले दी बारात लेके वैसू इंशाल्लाह। बस भी जवी दे शादी चुराए के नला खैरा ने वा थोनू शादी दा फंक्शन सारा लिखे सो किवें मैं दिया सर जी हाँ जी हाँ मैं दिया सर असल इलाका तेरा केड़ा है? जिला फैसलाबाद तहसील समुद्री 440 फैजपुर। मेरा ते अपना दाद का पिंड घरेलू थोड़े तालुका गांव थोड़े इलाके तो मशहूर गवक्का केड़ा है? सादर ठीक बदन अच्छा मौलिया इस्लाम दीन इस्लाम वाले जो पूछता बात तो मौली नजम शाह है। अच्छा बात दूजे नंबर ते इमरान आसी है, त्रीजे नंबर ते डोगर है मुलाजिम हुसैन डोगर, खादिम हुसैन रिजवी उसदे असी बहुत वड्डे फैन है। साडा वो बरेलवी मौलवी है तू तबलीगी ते दी जमात नाल के नहीं बता रहे? नहीं वो तबलीगी जमात आले चो किथे मरे जेडे ते करोड़ा जनाजा पढ़ने आंदे ने वहां मो तबलीगी जमात ही चुंदे। नहीं मैं उन ज्यादा पेम के ने तू गया है ना बाहर अपना नहीं, ऐसा दीन इस्लाम तबलीग सिखर मैं आके तेरे घर वाले जिक्र करी ने पर भाई मौलिया नाल बता रहे मैं कोने तबलीगियां नाल तबलीगी असा नहीं रहंदे, असा अहले सुन्नत जमात आले हैं। इंशाल्लाह मनी ने इमाम हसन हुसैन सारा को मनन आले हैं। हाँ ये तो है। वो तो कोनी टेंशन, लेकिन तबलीगी आला तो असा परे हैं। मौसम तबलीगी आले पास ऐसा नहीं मैं माशाल्लाह जबरदस्त हो गया ना इतनी सर्दी तेरा गर्मी है रात ही तो काफी ठंड था। मैं भाईजान खादिम हुसैन रिजवी लाहौरी जेड़ा साडा उसका बड़ा वड्डा फैन आ। उस तो बाद नजम शाह जेड़े उसका बड़ा वड्डा फैन आ, वो ये बूरा व्याड़ी उकाड़े दे नाल उसका घर है उतू दे। ते दूजे नंबर ते इमरान आसी सियाल शरीफ दे, सियाल शरीफ सुना है ये हुण बाजरे से सच्चे सियालकोट दा, किन्ने वैसे सियालकोट दा बाजरे च हुण कितने आपणे किलो बाजरा के जे फिलहाल उठे परो कपेस हाले मंगा होया यार। उड़े 3-4 किलो बाजरा उन्हें दिता है, उन्हें आखे तुसा अपना छोड़ दे वो कच्चे ते आई था वो साडा कपिया। मोटर चलती पे मुनवर मोटर ते क्या बता है। चलो सही है मलका दासा तो बहुत घाटा सुची ने, मलिक साडा फायदा सुची है। हाँ पर लोकां तो मांग मांग पट्टे छोटे मेहरबानी माल आस्ते शुक्रिया जीने खड़े हैं, वड़े माल यार आस्ते अल्लाह जीने भला खड़े हैं। करे मेहनत करे दे अल्लाह ताला थोन मेहनत दा सिला दे से इंशाल्लाह। अल्लाह और खैर तबीयत करे, से ठीक है? बिल्कुल बढ़िया फिट है। कोई सावरा नु आखना चाहना तो दे दे बैठे हुए मन सावरा नु के आखना है, अल्लाह लाहौर तक उन्हें वही दी पेदे बेटे। हाँ ते अल्लाह उन्हें भाई खुश आबाद रखे, अल्लाह उन्हें दी सारा दी हयाती तंदुरुस्ती रखे। बस भी आगे पकड़ सा देवने कहें पैगाम साढ़ा ही हुए कल ही इंशाअल्लाह आने पे अल्लाह। लाहौर च मेहमान अल्लाह खैर आने से शादी के सिलसिले चित्ते आसन कपड़ा जुत्ती किन्ने से ने वत कट्ठे
ਭਲਾ ਇਸ ਚਲਾ ਜਾਣਾ 8-10 ਦਿਨ ਤੱਕ ਲਾਹੌਰ, ਫਿਰ ਉੱਥੇ ਫੰਕਸ਼ਨ ਕੁਝ ਕਰੇ ਸੀ ਤੇ ਸ਼ਾਦੀ ਹੁਣ ਉੱਥੇ ਹੀ ਕਰਨੀ। ਮੈਂ ਤਾਂ ਇੱਥੋਂ ਹੀ ਬਰਾਤ ਲੈ ਜਾ ਯਾਰ, ਉੱਥੇ ਮੈਂ ਤਾਂ ਭਾਈ ਦੱਸੋ ਉਥੇ ਹੀ ਮਨ ਕਰੇ ਸੋ ਸਾਡੇ ਵਾਸਤੇ ਇਨਸ਼ਾਅੱਲਾ ਤਕਲੀਫ ਹੋ ਜਾਣੀ ਹੈ, ਕੋਈ ਤਕਲੀਫ ਨਹੀਂ। ਦੋਸਤ ਜਿਹੜੇ ਦੋਸਤਾਂ ਦੇ ਵਿੱਚੋਂ ਬੜੀ ਦੂਰ ਤਾਂ ਹੀ ਮੈਂ ਸ਼ਾਦੀਆਂ ਬਰਾਤਾਂ ਨਾਲ, ਤੇ ਇਨਸ਼ਾਅੱਲਾ ਮੈਂ ਇਹਨੂੰ ਆਖਿਆ ਬਈ ਬਰਾਤ ਜਿਹੜੀ ਹੈ ਨਾ ਤੂੰ ਇੱਥੇ ਘਰ ਦਾ ਸਿਸਟਮ ਬਣਾ, ਬਈ ਬਰਾਤ ਇੱਥੇ ਹੀ ਵਜੇ, ਦੁਲਹਨ ਸਿੱਧੀ ਇੱਥੇ ਲੈ ਆ। ਲੇਕਿਨ ਜਿਹੜੇ ਇਹਦੇ ਸਸੁਰਾਲ ਵਾਲੇ ਆ ਹਿੰਦ, ਉਹ ਆਖਦੇ ਨੇ ਬਈ ਫਿਲਹਾਲ ਤੁਸੀਂ ਇੱਥੇ ਇਹਦਾ ਬਣੋ ਹੀ ਰਹਿੰਦੇ ਲਾਹੌਰ ਅਤੇ ਜਮਸ਼ੇਰੇ ਲਾਹੌਰ ਏ ਰਿਸ਼ਤਾ ਉਹਨਾਂ ਕਰਾਇਆ ਨਾ, ਤਾਂ ਉਹ ਆਖਦੇ ਨੇ ਬਈ ਤੁਸੀਂ ਇੱਥੇ ਲਾਹੌਰ ਹੀ ਆ ਵਜੋ, ਕਿਸੇ ਨੇ ਕਿਰਾਏ ਦਾ ਮਕਾਨ ਦੇਣੇ ਉੱਥੇ ਰਿਹਾਇਸ਼ ਰੱਖੋ ਤੇ ਸਾਰਾ ਫੰਕਸ਼ਨ ਸ਼ਾਦੀ ਦਾ ਉੱਥੇ ਥੀ ਆਵੇ। ਲੇਕਿਨ ਜਿਹੜਾ ਗਊ ਦੇ ਬੰਦੇ ਨੇ ਉਹਨਾਂ ਨੂੰ ਫੰਕਸ਼ਨ ਸ਼ਾਦੀ ਦਾ ਮਜ਼ਾ, ਮੈਂ ਤਾਂ ਜਿਵੇਂ ਗਊ ਚਾਹੁੰਦੇ ਉਹ ਸ਼ਹਿਰ 'ਚ ਨਹੀਂ ਆਉਂਦਾ। ਇਹਦੇ ਵਾਸਤੇ ਤਕਲੀਫ ਖਰਚੇ ਵੱਧ ਵਜਣੇ ਨੂੰ ਅੱਲਾ ਤੇ ਦਾ ਬੰਦਾ ਇੱਥਾਂ ਗਾਉਂ ਦਾ ਮੇਰਾ ਫਾਇਦਾ ਇਹ ਵੀ ਮੇਰੇ ਇੱਥਾਂ ਡਿੱਗ ਦੋਸਤ ਬੇਲੀ ਸੱਜਣ ਹੀ ਨਾ ਸੁਪਾਸੂ ਜਿਹੜੇ ਮਤਲਬ ਮੇਰੀ ਸ਼ਾਦੀ 'ਚ ਸ਼ਾਮਿਲ ਹਾਏ ਇੱਕ ਨਾ ਤੇਰੀ ਸ਼ਾਦੀ ਨੂੰ ਸੁਹਾਵੇ ਨਾ ਸੱਜਣ ਦੋਸਤ, ਹੁਣ ਜਿਹੜਾ ਉੱਥੇ 2,000 ਰੁਪਈਆ ਭਰ ਕੇ ਪਹਿਲੇ 3,000 ਕਿਰਾਇਆ ਵੇ, 10-15 ਹਜ਼ਾਰ ਰੁਪਈਆ ਹੋ ਸੀ ਤੂੰ ਕੋਈ ਤੇਰੀ ਸ਼ਾਦੀ ਅਟੈਂਡ ਕਰੇ ਜੇ ਇੱਕ ਬੰਦੇ ਜਿਹੜੇ ਤੂੰ ਵਜਣੇ ਉੱਤੇ ਖਾਣਾ ਪੀਣਾ ਰਾਵਣਾ ਆਖਿਰ 8-10 ਦਿਨ ਰਾਵਣ ਦਾ ਕੋਈ 100-50 ਤਾਂ ਨਹੀਂ ਲੱਗਦਾ, ਕੋਈ ਮੂੰਹ ਦਾ ਕਿਰਾ ਤਾਂ ਨਹੀਂ, ਤੇ ਤੇਰੇ ਸੰਗੀਆਂ ਵਾਸਤੇ ਇੱਕ ਤਕਲੀਫ ਬਣ ਵਜਣੀ, ਉਹਨਾਂ ਵਾਸਤੇ ਮਸਲਾ ਬਣ ਵਜਣਾ ਗੱਲਾਂ ਤੇ। ਅਸਾਂ ਬੈਠੇ ਸੀ ਅਸਾਂ ਕਿ ਕਿਉਂ ਗਾਲ ਗੱਪ ਲਏ ਤੇ ਬੈਠੇ 2 ਮਿੰਟ ਤੇ ਵਲੌਗ ਬਣਾਇਆ ਵਜੇ ਥੋੜ੍ਹਾ ਇੱਕ ਵਲੌਗ ਕੋਈ ਯਾਰ ਟੈਨਸ਼ਨ ਸੰਗੀ ਦੋਸਤ ਜਿਹੜੇ ਨਾ ਇਸੇ ਟਾਈਮ ਤੇ ਪਤਾ ਲੱਗਦਾ ਜਾਂ ਖੁਸ਼ੀ ਤੇ ਜਾਂ ਕਮੀ ਤੇ ਪਤਾ ਲੱਗਦਾ ਵੀ ਕੌਣ ਕਹਿੰਦਾ ਬਣਦਾ ਏ ਕੌਣ ਨਹੀਂ ਬਣਦਾ। ਅੱਜ ਕੱਲ੍ਹ ਇਹ ਹਰ ਕੋਈ ਨਸੀਬਾ ਮੁਕਦਰਾਂ ਦਾ, ਜਿਹਦੇ ਕੋਲ ਕੋਈ 4 ਪੈਸੇ ਹੁੰਦੇ ਨੇ ਹਰ ਕੋਈ ਉਸਦਾ ਯਾਰ, ਜਿਹਦੇ ਕੋਲ ਨਹੀਂ ਹੁੰਦੇ ਉਸਦਾ ਕੋਈ ਨਹੀਂ ਬਣਦਾ। ਤੇ ਇਹ ਵਕਤ ਨੂੰ ਸਲਾਮ ਹੁੰਦਾ ਏ ਇਵੇਂ ਗੱਲ, ਕਹਿਣ ਵਕਤ ਲੱਗਾ ਹੋਵੇ ਤਾਂ ਹਰ ਕੋਈ ਵਿਹਲੀ ਏ। ਸਮੋਕ ਦੀ ਵਜ੍ਹਾ ਤੋਂ ਯਾਰ ਜ਼ੁਕਾਮ ਤੇ ਨਾ ਇਹ ਭਾਈ ਜਾਨ ਦੇਸੀ ਨੁਸਖੇ ਨਾ ਤੁਸਾਂ ਮਤਲਬ ਪਤਾ ਹੀ ਕੀ ਕੀਤਾ ਕਰੋ, ਅਗਰ ਗਲੇ ਪਾਏ ਵਜਣ ਲਸਣ ਜਿਹੜਾ ਹੁੰਦਾ ਹੈ ਉਹ ਸਰਸੋਂ ਵਾਲੇ ਤੇਲ 'ਚ ਪਾ ਕੇ 3-4 ਤੁਰੀਆਂ ਛਿਲ ਕੇ ਉਸਨੂੰ ਤੜਕਾ ਲਾ ਕੇ ਉਹ ਗਲੇ ਮਲੋ, ਇਨਸ਼ਾਅੱਲਾ 2 ਟਾਈਮ ਮਲੇ ਸੋ ਤਾਂ ਗਲੇ ਸੈੱਟ ਸੀ ਵੈਸਣ। ਦੂਜੇ ਨੰਬਰ 'ਤੇ ਦੇਸੀ ਨੁਸਖਾ ਇਹ ਵੀ ਸੇਵੀਆਂ ਜਿਹੜੀਆਂ ਨੇ ਉਹਨਾਂ ਦੀ ਬਾਫ ਕੀਤੀ ਵੰਜੇ ਜਾਂ ਨਮਕ ਵਾਲਾ ਪਾਣੀ ਉਬਾਲ ਕੇ ਤਾਂ ਉਸਦੀ ਬਾਫ ਗਿਨੋ ਨਜ਼ਲਾ ਦੂਰ। ਅੱਛਾ ਸੀਵੀਆਂ ਦੀ, ਹਾਂ ਸੀਵੀਆਂ ਉਬਾਲ ਗਿਨੋ ਚੁੱਲ੍ਹੇ ਤੇ, ਪਹਿਲੇ ਦਸ ਸੀਵੀਆਂ ਹਾਂ ਜਿਹੜੇ ਨੇ ਉਹ ਵੈਸੇ ਨਾ ਮਤਲਬ ਇਹ ਜ਼ਿਆਦਾ ਇਸਤੇਮਾਲ ਨਾ ਕਰੋ, ਪੈਟਕ ਹੀ ਗਿਨ ਗਿਨੋ ਤੇ ਉਹ ਚੁੱਲ੍ਹੇ ਤੇ ਪਕਾ ਕੇ ਜਿਹੜੇ ਨੇ ਉਹਨਾਂ ਨੂੰ ਲਾਹੇ ਸੋ ਉਹਨਾਂ ਦਾ ਸਾਸ ਨਹੀਂ ਵਿੱਚੋਂ ਨਿਕਲਣ ਦੇਣਾ ਹੈ ਐਂਡ ਤੇ ਜਿਹੜਾ ਹੁੰਦਾ ਹੈ ਉਹ ਮਤਲਬ ਜਿਹੜਾ ਤੁਸਾਂ ਤੂੰ ਢੱਕਣਾ ਲਾ ਦੇਣਾ ਹੈ ਉੱਤੇ ਮਤਲਬ ਉਸ ਦੀ ਬਾਫ ਗਿਨਣੀ ਇਨਸ਼ਾਅੱਲਾ ਤੁਹਾਡਾ। ਕਹਿੰਦੇ ਹਲ ਵੇਖ ਕਿਸੇ ਨੇ ਇੰਨਾ ਸੋਹਣਾ ਜਣੇ ਤੇ ਤੂੰ ਸਿਰ ਤਲੇ ਸੱਟੀ ਬੈਠੇ ਕਾਰੀ ਤੇ ਮੇਰੀ ਯਾਰ ਆਦਤ ਨਹੀਂ ਲੋਕਾਂ ਦਾ ਰਾਈ ਜੇ ਵਾਸ਼ ਵਾਸ਼ ਕਰਨ ਦੀ ਕੈਮਰੇ ਦਿਰ ਦੇਖਣ ਦੀ ਜਾਂ ਇਹਨਾਂ ਨੂੰ ਨਹੀਂ ਨਹੀਂ ਹੁਣ ਤੈਨੂੰ ਤਾਂ ਕੈਮਰੇ ਵਾਲੇ ਨਜ਼ਰ ਨਹੀਂ ਆ ਰਹੇ ਨਾ, ਉਹ ਤੈਨੂੰ ਯਾਰ ਉਹ ਮੈਨੂੰ ਦੇ ਦੇ ਬੈਠੇ ਨੂੰ ਮੈਨੂੰ ਪਤਾ ਹੈ ਲੇਕਿਨ ਨਹੀਂ ਬਾਤੀ ਜ਼ਮੀਰ ਨਹੀਂ ਮਨੀਦਾ ਅੰਦਰ ਜਿਹੜਾ ਨਾ ਮਾਸ਼ਾਅੱਲਾ ਸ਼ਰਮ ਹਯਾ ਲੈ ਇਤਨਾ ਬੰਦਾ ਭਈ ਕੈਮਰੇ ਵਾਲੀ ਨਹੀਂ ਵੇਖ ਰਿਹਾ। ਜ਼ਮੀਰ ਜਿਹੜਾ ਇਨਸਾਨ ਦਾ ਅੰਦਰ ਹੋਣਾ ਚਾਹੀਦਾ ਤੇ ਇਮਾਨ ਸੋਚ ਦੀ ਗੱਲ ਹੈ। ਮੈਂ ਇੱਕ ਵੀਡੀਓ ਦੇਖਦਾ ਪਿਆ ਵੀ ਇੱਥੇ ਉੱਥੇ ਇੱਕ ਮੌਲੀ ਚੜਾ ਦਾ ਆਈ ਬੱਸ ਦੇ ਵਿੱਚ, ਤੇ ਉਸ ਬੱਸ ਦੇ ਵਿੱਚ ਕੋਈ ਔਰਤਾਂ ਮੌਜੂਦ ਹਨ। ਉਸ ਮੌਲੀ ਜੇ ਤੱਕ 2-3 ਘੰਟੇ ਦਾ ਸਫ਼ਰ ਆਏ ਨਾ, ਉਸ ਮੌਲੀ ਸਿਰ ਨਹੀਂ ਚਾਹਿਆ ਆਪਣੇ ਜੋਲੀ 'ਚ ਸਿਰ ਸੱਟੇ ਸੀ ਔਰਤਾਂ ਲਾਹ ਕੇ, ਅਤੇ ਪਿੱਛੇ ਮੌਲੀ ਸਿਰ ਚਾਹੇ ਤਾਂ ਬੰਦਾ ਮੌਲੀ ਦੀ ਸ਼ਕਲ ਲਿੱਤੀ, ਇਹਨੇ ਤਾਂ ਮੌਲੀ ਸਿਰ ਸੱਟੇ 'ਚ ਮੌਲੀ ਦੇ ਪੱਤਾ ਨਹੀਂ ਲੱਗਦਾ ਦੇਖ ਮੌਲੀ ਦੀ ਸ਼ਕਲ ਕੀ ਦੇ ਭਾਈ ਜਾਨ। ਤਰਬੀਅਤ ਦੀ ਗੱਲ ਹੁੰਦੀ, ਹਰ ਬੰਦੇ ਦੀ ਸੋਚ ਦੀ ਗੱਲ ਹੁੰਦੀ ਹੈ। ਦੀਨ ਇਸਲਾਮ ਜਿਹੜਾ ਨਾ ਇਹ ਇਜਾਜ਼ਤ ਨਹੀਂ ਦਿੰਦਾ, ਅੱਲਾ ਪਾਕ ਆਦੇ ਅਗਰ ਤੂੰ ਕਹਿੰਦੀ ਦੀ ਬਹਿਣ ਦੀ ਹਿਫਾਜ਼ਤ ਇੱਜ਼ਤ ਕਰ ਤਾਂ ਮੈਂ ਤੇਰੀ ਆਪਣੀ ਘਰ ਦੀ ਹਿਫਾਜ਼ਤ ਖੁਦ ਫਰਿਸ਼ਤੇ ਭੇਜ ਕੇ ਕਰਿਆ ਸਾਂ ਮਾਸ਼ਾਅੱਲਾ ਇਹਦੇ ਵਿੱਚ ਕੋਈ ਸ਼ੱਕ ਨਹੀਂ। ਤੇ ਅੱਲਾ ਪਾਕ ਦਾ ਇਹ ਫਰਮਾਨ ਹੈ ਕਿ ਤੂੰ ਮੇਰੇ ਰਸਤੇ ਤੇ ਇੱਕ ਦੇ ਤੇ ਮੈਂ ਦੱਸ ਦੇ ਸਾਂ ਇੱਕ ਦੇ ਬਦਲੇ ਗੱਲ ਕਰ, ਤੇ ਇਨਸ਼ਾਅੱਲਾ ਅੱਲਾ ਪਾਕ ਹਯਾ ਇਨਸਾਨ ਹੈ ਜੋ ਹੋਣਾ ਚਾਹੀਦਾ ਅੱਲਾ ਪਾਕ। ਹਾਂ ਸ਼ਕਲ ਸੂਰਤ ਤੇ ਨਹੀਂ ਰੱਖੀ ਹਰ ਬੰਦੇ ਦੀ ਸੋਚ। ਹਜ਼ੂਰ ਪਾਕ ਦਾ ਫਰਮਾਨ ਹੈ ਹਰ ਚੀਜ਼ ਜੁੱਤੀ ਕੱਪੜਾ ਹਰ ਚੀਜ਼ ਨਵਾਂ ਮਿਲ ਸਕਦਾ ਹੈ, ਮੇਰਾ ਦੀਨ ਨਹੀਂ ਨਵਾਂ ਮਿਲ ਸਕਦਾ, ਮੇਰਾ ਦੀਨ ਗਿਨਣੀ ਵੈਸੋ ਤਾਂ ਨਹੀਂ ਮਿਲਦਾ। ਜਿਹੜਾ ਮੇਰਾ ਦੀਨ ਇਸਲਾਮ ਤੇ ਖੜੇ ਇਨਸ਼ਾਅੱਲਾ ਉਹ ਮੇਰਾ ਕਿਆਮਤ ਵਾਲੇ ਦਿਹਾੜੇ ਹੀ ਹੈ ਤੇ ਦੁਨੀਆਂ ਚੱਲਦੀ ਫਿਰਦੀ ਤੇ ਉਹ ਮੇਰਾ ਹੈ। ਮੈਂ ਹਜ਼ੂਰ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਖੁਦ ਆਪ ਸ਼ਹਾਦਤ ਦੇ ਸਾਂ ਕਿਆਮਤ ਵਾਲੇ ਦਿਹਾੜੇ ਦੀ ਕਿ ਇਹ ਮੇਰਾ ਉਮਤੀ ਹੈ, ਇਸ ਨੂੰ ਆਵਣ ਦਿਓ ਇੰਜੇ ਜੰਨਤ 'ਚ ਜਹਾਨਾ ਵਿੱਚ ਸਾਡਾ ਨਾਲ ਤੇ ਠੀਕ ਗੱਲ ਹੈ। ਬੰਦਾ ਕਹਿਣ ਦੀ ਧੀ ਬਹਿਣ ਤਾਂ ਬੰਦਾ ਕੱਢੇ, ਕਹਿਣ ਨੂੰ ਕੱਢੇ ਵਾ ਤੋ ਇਨਸਾਨੀਅਤ ਨਹੀਂ ਨਾ।
ਉਹ ਖੁਦ ਆਪਣੇ ਆਪ ਨੂੰ ਪੰਜੇ ਅੰਗਲੀ ਮਾਰਨ ਇੱਕੋ ਜੀਨ ਮੈਂ ਨਹੀਂ ਮੈਂ ਦੀ ਅੱਜ ਤਾਂ ਆਪਣੇ ਖੂਨ ਨੂੰ ਆਪਣਾ ਖੂਨ ਖਾਂਦਾ ਪੇ ਅੱਲਾ ਮਾਫੀ ਦੇਵੇ ਕਿਉਂ ਭਾਈ ਜਾਨ ਉਹ ਮਰਦੇ ਗੱਲ ਇੰਜੇ ਕਹਿਣ ਦੀ ਬੁਰਾਈ ਕਰੇ ਸੋ ਤਾਂ ਕੋਈ ਫਾਇਦਾ ਨਹੀਂ ਉਹ ਆਪਣੇ ਅੱਗੇ ਆਉਂਦੀਆਂ ਨੇ ਬੇਸ਼ੱਕ ਹਾਲਾਂਕਿ ਹਜ਼ੂਰ ਪਾਕ ਦੇ ਸੱਚੇ ਤੇ ਸੱਕੇ ਚਾਚੇ ਹਨ ਜਿਹੜੇ ਉਹਨਾਂ ਵਾਸਤੇ ਖੱਡਾ ਖੋਦੀ ਖੜੇ ਹਨ ਹਜ਼ੂਰ ਪਾਕ ਵਾਤੀ ਉੱਤੋਂ ਗੁਜ਼ਰਦੇ ਰਹਿਣ ਲੇਕਿਨ ਵਿੱਚ ਨਾਲ ਗਿਰੇ ਆਖਰ ਤੇ ਉਹ ਆਪ ਗਿਰ ਗਿਆ ਵਿੱਚ ਵਾਤੀ ਹਜ਼ੂਰ ਪਾਕ ਆਪ ਆਣ ਕੱਢਾ ਹੀ ਆਪਣੇ ਚਾਚੇ ਨੂੰ ਤੇ ਬੇਸ਼ੱਕ ਉਹ ਬਸ ਕਹਿਣ ਵਾਸਤੇ ਖੱਡਾ ਖੋਦੂ ਤਾਂ ਬੰਦਾ ਆਪ ਵਿੱਚ ਨਾ ਦੇ ਗੱਲ ਤਾਂ ਇਹ ਹੈ ਨਾ ਇਸਲਾਮ ਦੀਨ ਸਭ ਕੁਛ ਦਸੈਂਦਾ ਹੈ ਸਮਝੈਂਦਾ ਹੈ ਲੇਕਿਨ ਅਸਾਂ ਸਮਝੀਂਦੇ ਜੋ ਕੋਈ ਨਹੀਂ ਬਾਈ ਜਾਨ ਗੱਲ ਤਾਂ ਇਹ ਹੈ ਨਾ ਬੇਸ਼ੱਕ ਸਮਝਣਾ ਤਾਂ ਚਾਹੀਦਾ ਹੈ ਦੀਨ ਇਸਲਾਮ ਅੱਜ ਕੱਲ੍ਹ ਹਾਲਾਂਕਿ ਮੈਂ ਚਿੱਟਾ ਨਪਾੜਾ ਮੈਂ ਪੜ੍ਹਾ ਲਿਖਾ ਹੋਇਆ ਕੋਈ ਨਹੀਂ ਅੱਛਾ ਕਿਤਨੀ ਕਲਾਸ ਪੜ੍ਹਾ ਬਾਈ ਜਾਨ ਨਰਸਲੀ ਕੋ ਨਹੀਂ ਪੜ੍ਹਾ ਤੂੰ ਤਾਂ ਵੱਧ ਜ਼ਿਆਦਾ ਉਸ ਜੋ ਪੜ੍ਹਾ ਹੋਇਆ ਹੈ ਚਿੱਟਾ ਨਪਾੜ ਕੋਰੇ ਕਾਗਜ਼ਾਰ ਤੇ ਜੋ ਕੁਝ ਦਿੱਤਾ ਹੋਇਆ ਅੱਲਾਹ ਦੀ ਇਹ ਦੀਨ ਇਸਲਾਮ ਦੀਆਂ ਗੱਲਾਂ ਸਿੱਖਦਾ ਰਿਹਾ ਹੈ ਉਹ ਕਹੇ ਆਲਮ ਕਰਨਾ ਰਿਹਾ ਤੂੰ ਇਹ ਖੁਦਾ ਅਮਲੀ ਤੌਰ ਮਿਲੀਆਂ ਹੋਈਆਂ ਮੈਂ ਬਾਈ ਜਾਨ ਵਜ਼ੀਫਾ ਕਰੀਂਦਾ ਰਿਹਾ ਵਜ਼ੀਫਾ ਸਨ 2011 ਤੋਂ ਲੱਗ ਕੇ ਤੇ 13 ਤਕਰੀਬਨ 18 ਤੱਕ ਮੈਂ ਵਜ਼ੀਫਾ ਕਰੀਂਦਾ ਰਿਹਾ ਅੱਛਾ ਰੱਬ ਰੱਬ ਕਰੀਂਦਾ ਰਿਹਾ ਬਸ ਉਥੋਂ ਵਾਲਾ ਪਾ ਕੇ ਬਾਹ ਨੱਪੀ ਨਾ ਕਹੇ ਮੌਲੀ ਦਾ ਮੂੰਹ ਡਿੱਠਾ ਨਾ ਕਹੇ ਮਦਰਸੇ ਦਾ ਡਿੱਠੇ ਨਾ ਕਹੇ ਸਕੂਲ ਵਾਲੇ ਮਾਸਟਰ ਦਾ ਡਿੱਠਾ ਮੈਂ ਤੇ ਇਨਸ਼ਾਅੱਲਾ ਜਿਹੜੀ ਵੀ ਗੱਲਬਾਤ ਹੋ ਸੀ ਕੁਰਾਨ ਚੋਂ ਕਿਤਾਬ ਚੋਂ ਕਹਿ ਨਾ ਕਹਿ ਜਾਇ ਚੋਂ ਫਰੋਲ ਕੇ ਦੇਖ ਦਿਨ ਸੋ ਵਿੱਚ ਤੁਹਾਕ ਮਿਲ ਸੀ ਮੌਜੂਦ ਜੇ ਕਰੇ ਸੋ ਹੱਕ ਦੀ ਸੱਚ ਦੀ ਅੱਲਾ ਬਾਕ ਤਫੀਕ ਦਿੱਤੀ ਹੋਈ ਯਾਰ ਕਹਿ ਨੂੰ ਲੇਕਿਨ ਅੱਜ ਦੁਨੀਆ ਸੱਚ ਬੁਲੈਂਦੀ ਜੋ ਨਹੀਂ ਮਸਲਾ ਤਾਂ ਇਹ ਹੈ ਨਾ ਬਾਈ ਜਾਨ ਸਾਡੇ ਗਾਉਂ ਦੇ ਮਜ਼ੇ ਹਨ ਹਾਂ ਗਾਉਂ ਦੇ ਮਜ਼ੇ ਨੇ ਜਿਹੜਾ ਦਿਹਾਤ ਦਾ ਮਸਲਾ ਹੈ ਤੇ ਮਜ਼ਾ ਹੈ ਉਹ ਬਾਹਰ ਦਾ ਨਹੀਂ ਸਾਡੇ ਇਲਾਕੇ ਤੋਂ ਤੈਨੂੰ ਕਿਤਨਾ ਅਰਸਾ ਹੋ ਗਿਆ ਸਾਡੇ ਕੋਲ ਤਾਂ ਜੇ ਤੈਨੂੰ ਸਾਲ ਹੀ ਨਹੀਂ ਹੋਇਆ ਭਾਈ ਜਾਨ ਜ਼ਿਲ੍ਹਾ ਬੱਖਰ ਤਹਿਸੀਲ ਮਨਕੇਰੇ ਦੇ ਵਿੱਚ ਮੈਂ ਕੋ ਸਨ 2005 ਚ ਆਇਆ ਮੈਂ ਤਕਰੀਬਨ 18 ਸਾਲ ਥੀ ਗਏ 18 ਸਾਲ ਸਾਡੇ ਇਲਾਕੇ ਚ ਵੱਧਾ ਰਹੇ ਤੇ ਅਲਾਂ ਨੇ ਕਿਤੇ ਟੱਕਰ ਦੇ ਹੀ ਹੋ ਸੋ ਉਸਲੇ ਮੈਂ ਛੋਟੀ ਕਿਤਨੀ ਦੁਨੀਆ ਜੋ ਵੱਧੀ ਹੈ ਅਸਾ ਇੱਕ ਬਾਈ ਨੂੰ ਇਤਨਾ ਨਾਸੇ ਜਾਣ ਦੇ ਰਸਤੇ ਚਲਾਉਣ ਕਿਨਾਂ ਦਾ ਮੈਂ ਮਿਲੇ ਹੀ ਹੋ ਸੋ ਲੇਕਿਨ ਹੁਣ ਸਾਡੇ ਕੋਲ ਆਇਆ ਵਧੇ ਤਾਂ ਹੁਣ ਤਾਂ ਜਿੱਥੇ ਵੇਖਿਓ ਬਸ ਯਾਰ ਦੇਖਣਾ ਛੋਟੀ ਉਮਰਾਂ ਦਾ ਮੈਂ ਇਹਨੂੰ ਪਹਿਲੇ ਨਹੀਂ ਵੇਖਿਆ ਸੀ ਲੇਕਿਨ 18 ਸਾਲ ਤੋਂ ਸਾਡੇ ਇਲਾਕੇ ਚ ਰਹਿੰਦਾ ਪਿਆ ਮੇਰੀ ਇਹ ਅਸਲ ਕੰਮ ਮਾਲ ਆ ਲਈ ਨੇ ਜਿੱਥੇ ਰਹਿੰਦਾ ਆ ਉਸੇ ਫਾਰਮ ਵਿੱਚ ਰਹਿੰਦਾ ਉਸੇ ਜ਼ਿਆਦਾਤਰ ਤਾਂ ਮੇਰੀ ਆਵਾਰਾ ਗਰਦੀ ਵਾਲੀ ਆਦਤ ਕਾਨੀ ਬਈ ਇੱਕ ਬੰਦੇ ਉਹਦੇ ਨਾਲ ਆਵਾਰਾ ਫਿਰਦੇ ਨਹੀਂ ਜਿਆ ਦੇ ਦੋਸਤਾਂ ਨਾਲ ਲਗੇ ਵੈਂਦੇ ਨੂੰ ਗੱਲ ਕਾਨੀ ਆਪਣਾ ਕੰਮ ਕਰੋ ਆਰਾਮ ਨਾਲ ਫਰੀ ਥੀ ਉਹ ਘਰ ਬਾਓ ਕਹਿ ਲੈਣਾ ਆਵਣ ਦਾ ਦੌਰ ਹੈ ਨਾ ਵੰਜਣ ਦਾ ਦੌਰ ਹੈ ਬੇਸ਼ੱਕ ਘਾਟਾ ਹੈ ਘਾਟਾ ਮੁਨਾਫਾ ਨਹੀਂ ਅੱਜ ਕਹਿਣ ਲੈ ਵੈਸੋ ਜਾਂ ਨਾ ਵੈਸੋ ਅਗਲੇ ਜਾਣ ਸਨ ਅੱਲਾ ਜਾਣੇ ਸਾਡੀਆਂ ਧੀਆਂ ਬਹਿਣੀ ਦੇ ਪਿੱਛੋਂ ਆਉਂਦੇ ਨਹੀਂ ਆ ਜਿਹੜਾ ਵੀ ਦੁਨੀਆਂ 'ਚ ਗਲਤ ਚੱਲ ਰਹੀ ਹੈ ਹਾਏ ਤੇ ਤੇ ਉਸ ਨਾਲ ਚੰਗਾ ਆਪਣਾ ਪੱਲੂ ਆਪ ਬੰਦਾ ਸੰਭਾਲ ਕੇ ਰੱਖੇ ਬੇਸ਼ੱਕ ਇੱਕ ਮੈਂ ਜੀ ਤਾਂ ਐਸਾ ਪਰਸਨਲ ਵਲੌਗ ਹੈ ਉਹ ਬਣਾਉਣਾ ਹੈ ਉਹਦੀ ਜ਼ਰੂਰਤ ਪੈ ਗਈ ਨਾ ਪਰਸਨਲ ਇਹ ਗੱਲਾਂ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਅਜੇ ਫਿਲਹਾਲ ਨਹੀਂ ਤੇ ਹੋ ਸਕਦਾ ਕੱਲ ਪਰਸੋਂ ਸਾਡਾ ਵਲੌਗ ਆ ਸੀ ਜਿਹੜਾ ਉਸ ਇਸ ਮੇਰੇ ਨਾਲ ਡਿਸਕਸ ਕੀਤੀ ਹੈ ਮੈਂ ਨੈਟ 'ਤੇ ਇਹ ਗੱਲ ਮੈਂ ਆਉਣਾ ਚਾਹੁੰਦਾ ਕੁਝ ਲੋਕ ਹਨ ਜਿਹਨਾਂ ਨੂੰ ਦੇ ਖਿਲਾਫ ਇਹ ਵੀਡੀਓ ਬਣਾਉਣਾ ਚਾਹੁੰਦਾ ਨੈਟ 'ਤੇ ਆਉਣਾ ਚਾਹੁੰਦਾ ਮੈਂ ਕਿਹਾ ਯਾਰ ਜਿਹੜੀ ਇਹਨੇ ਤੂੰ ਸੋਚ ਸਮਝ ਕੇ ਕਦਮ ਉਠਾ ਜਿਹੜਾ ਨਾ ਇੱਕ ਦਮ ਜਿਹੜਾ ਤੀਰ ਨਿਕਲ ਵਜੇ ਨਾ ਉਹ ਵਾਪਸ ਨਹੀਂ ਆਉਂਦਾ ਗੱਲ ਇਹ ਪਹਿਲੇ ਤੂੰ ਕੋਸ਼ਿਸ਼ ਕਰ ਉਹ ਬੰਦੇ ਤੇਰੇ ਕੰਮੇ ਇਵੇਂ ਆ ਵਜੇ ਤੇ ਨੈਟ 'ਤੇ ਆਉਣ ਦੀ ਲੋੜ ਹੀ ਨਾ ਪਵੇ ਤੇਰਾ ਕੰਮ ਹੋ ਵਜੇ ਕੋਸ਼ਿਸ਼ ਕਰਾਂਦੇ ਤਾਂ ਤੂੰ ਪਹਿਲੇ ਮੀਡੀਆ 'ਤੇ ਗੱਲ ਆਉਣ ਹੀ ਨਹੀਂ ਅਗਰ ਹੋਈ ਜ਼ਰੂਰਤ ਤਾਂ ਮੈਂ ਆਪ ਤੈਨੂੰ ਕਹਿੰਦਾ ਸਭ ਮੀਡੀਆ 'ਤੇ ਗਲਤ ਹੈ ਯਾਰ ਦੇਖਣਾ ਤਸਵਰ ਬਸ ਮੀਡੀਆ 'ਤੇ ਵੰਜਣ ਦਾ ਸ਼ੌਕ ਕੋਈ ਕਹਿਣ ਦਾ ਜਿਹੜਾ ਕੋਈ ਵਹਿੰਦਾ ਸੀ ਉਹਦਾ ਮਜਬੂਰੀ ਤੋਂ ਵਹਿੰਦਾ ਹੈ ਚਾਹੇ ਕੋਈ ਔਰਤ ਹੈ ਚਾਹੇ ਕੋਈ ਮਰਦ ਹੈ ਕੋਈ ਵੀ ਹੈ ਨਾ ਹੁਣ ਰਾਤ ਮੈਂ ਦੇਦਾ ਬੈਠਾ ਹਾਂ ਨੈਟ 'ਤੇ ਆਪਣੇ ਮੋਬਾਈਲ ਦੇ ਵਿੱਚ ਇੱਕ ਔਰਤ ਹੈ ਹੁਣ ਨੌਜਵਾਨ ਖੂਬਸੂਰਤ ਹੈ ਉਸਦਾ ਜਣਾ ਉਸਨੂੰ ਘਿਨਾ ਹੈ ਦਾਤਾ ਦਰਬਾਰ ਜੁਲੂ ਸਲਾਮ ਕਰਨ ਇੱਕ ਬੱਚੀ ਤਕਰੀਬਨ 5 ਸਾਲ ਦੀ 7-8 ਸਾਲ ਦਾ ਉਸਦਾ ਬੱਚੇ ਉਹਨਾਂ ਨੂੰ ਉੱਥੋਂ ਆਖਸ ਮੈਂ ਗੁਲਾਬ ਗਿਨ ਕੇ ਦੇਣਾ ਜੋ ਮਜ਼ਾਰ 'ਤੇ ਦੇਵਣੇ ਨੇ ਅਸੀਂ ਦਾਤਾ ਦਰਬਾਰ 'ਤੇ ਉਹ ਜਿਹੜੇ ਲੈ ਬਾਈ ਜਾਨ ਉੱਥਾਂ ਖਿੰਨਣ ਗਿਆ ਫੁੱਲ ਗਿਨਾ ਹੈ ਫੁੱਲ ਗਿਨ ਕੇ ਆਉਣ ਦਿੱਤੇ ਸਾ ਆਪਣੇ ਬੱਚਿਆਂ ਨੂੰ ਅਤੇ ਜਿਹੜੇ ਮੈਂ ਆਉਂਦਾ ਪਿਆ ਤੁਸੀਂ ਇੱਥੇ 2 ਮਿੰਟ ਖੜੋ ਤਕਰੀਬਨ 4-5 ਘੰਟੇ ਉਹ ਔਰਤ ਬੀਬੀ ਸ਼ੋ ਦੀ ਖੜੀ ਰਹੀ ਹੈ ਲੇਕਿਨ ਉਸਦਾ ਘਰ ਵਾਲਾ ਨਹੀਂ ਬੱਲਾ ਛੋੜ ਕੇ ਲਗਾ ਛੋੜ ਕੇ ਲਗਾ ਗਏ
ਮਾ ਤੋ ਇੰਤਜ਼ਾਰ ਕਰੀਂਦੀ ਰਹੀ ਹੈ ਸ਼ਾਮ ਪੇਸ਼ੀ ਦੀਗਰ ਤੋਂ ਬਾਅਦ ਉਹ ਆਪਣੇ ਘਰ ਗਈ ਹੈ ਉਸ ਆਖ ਮੈਂ ਇੰਤਜ਼ਾਰ ਕਰੀਨੀ ਆ ਵਾਤ ਹੀ ਨਹੀਂ ਆਇਆ ਹੁਣ ਤੁਸਾਂ ਮੈਂ ਕੋਈ ਦੱਸੋ ਇਹ ਮੁਆਸ਼ਰਾ ਕੀ ਆਦਾ ਵੀ ਉਹ ਸ਼ੋਦੀ ਗਰੀਬ ਨਹੀਂ ਕੀ ਕਰੇ ਘਰ ਦਾ ਜਿਹੜਾ ਚਾਰ ਪਾਈਆਂ ਤਰੇ ਚਾਰ ਉਹ ਵੀ ਜਿਹਨਾਂ ਦੇ ਮਕਾਨ ਕਿਰਾਏ 'ਚ ਰਹਿੰਦੇ ਹਨ ਉਹਨਾਂ ਆਪਣੇ ਪੈਸਿਆਂ 'ਚੋਂ ਰੱਖ ਕੀਤਾ ਉਹਨਾਂ ਦਾ ਸਮਾਨ ਉਹ ਵਾ ਤੂੰ ਉਸਦੀ ਇੱਕ ਸਹੇਲੀ ਆਈ ਦੋਸਤ ਜਿਹੜੀ ਬਈ ਉਹ ਉਸਨੂੰ ਮਿਲੀਏ ਉਸ ਉਸਦਾ ਹਾਲ ਹਕੀਕਤ ਪੁੱਛੇ ਵਾ ਤੋ ਉਸਨੂੰ ਆਪਣੇ ਘਰ ਗਿਣ ਗਈਏ ਉਸ ਮਤਲਬ ਜੋ ਕੁਝ ਉਸ ਤੋਂ ਬਣਦਾ ਸਰਦਾ ਹੀ ਉਸ ਨਾਲ ਕੀਤਾ ਤੁਸਾਂ ਹੁਣ ਮੈਨੂੰ ਇਹ ਦੱਸੋ ਵੀ ਉਹ ਜਵਾਤੀ ਹੈ ਵੀ ਮੇਰਾ ਕੋਈ ਵੀਲਾ ਵਸੀਲਾ ਨਹੀਂ ਬਣਦਾ ਉਹ ਨਸ਼ੋ ਦੀ ਕਿਹੜੇ ਪਾਸੇ ਵੰਜੇ ਇੱਕ ਬੱਚੀ ਹੈ ਦੀਆਂ ਆਦਨ ਜੰਮਦੀਆਂ ਜਵਾਨ ਆਉਂਦੀਆਂ ਇੱਕ ਬੱਚੀ ਹੈ ਇੱਕ ਬੱਚੇ ਉਹ ਸ਼ੋ ਦੀ ਕਿਹੜੇ ਪਾਸੇ ਵੰਜੇ ਇੰਜ ਕਹਿ ਇਨਸਾਨ ਨਾਲ ਥੀਵਣਾ ਨਹੀਂ ਚਾਹੁੰਦਾ ਤੇ ਨਾ ਕਰਨਾ ਚਾਹੀਦਾ ਚਲੋ ਅੱਲਾ ਪਾਕ ਹਰ ਮੁਸਲਮਾਨ ਨੂੰ ਸਿਹਤ ਦੇ ਦੋਸਤ ਰੱਖੇ ਹਰ ਮੁਸਲਮਾਨ ਦੀ ਦਿਲ ਦੁਖ ਦਿਲ ਤਾਂ ਦੁਖਦਾ ਹੈ ਆਖਿਰ ਮੈਂ ਹੁਣ ਤਰੇ ਭੈਣਾਂ ਦਾ ਭਰਾ ਮੇਰੀਆਂ ਮਤਲਬ ਤਰੇ ਭੈਣਾਂ ਹੀ ਹਨ ਮੈਂ ਘਰ ਬਾਹਰ ਵਾਲਾ ਮੇਰੇ ਘਰ ਇੱਜ਼ਤਾਂ ਬੈਠੀਆਂ ਤੇਰੇ ਸਾਹਮਣੇ ਦੀ ਗੱਲ ਹੈ ਬਾਲ ਤੇ ਤੂੰ ਗੁੱਜੇ ਤੋਂ ਕੋਈ ਯੱਕੇ ਤਾਂ ਡਿੱਠੇ ਹੋਏ ਹਾਂ ਤੇ ਇਨਸ਼ਾਅੱਲਾ ਦਿਲ ਦੁਖਦਾ ਹੈ ਜੇ ਕਹਿੰਦੀ ਧੀ ਭੈਣ ਨਾਲ ਥੀਵੇ ਤਾਂ ਆਪਣੇ ਨਾਲ ਥੀਂਦਾ ਹੈ ਬੇਸ਼ੱਕ ਤੇ ਮਸਲਾ ਇਸ ਦਾ ਨਾ ਵੀ ਹਜ਼ਰਤ ਉਮਰ ਫਾਰੂਕ ਦਾ ਦੌਰ ਦਾ ਜ਼ਮਾਨਾ ਜਿਹੜਾ ਇਹਨਾਂ ਉਸ ਵਕਤ ਹਜ਼ੂਰ ਪਾਕ ਦੇ ਜਾਵਨ ਤੋਂ ਬਾਅਦ ਦੀ ਗੱਲ ਹੈ ਕਿ ਇੱਕ ਬਾਦਸ਼ਾਹ ਆਏ ਤੇ ਉਸ ਕੇ ਕੰਮ ਕੀਤਾ ਉਸ ਆਖਿਆ ਯਾਰ ਨਾ ਤੂੰ ਸਮਝੋ ਵੀ ਹਜ਼ਰਤ ਉਮਰ ਫਾਰੂਕ ਜਣੇ ਇੰਜ ਕਰੋ ਵੀ ਇਹ ਮੇਰੇ ਬਾਦਸ਼ਾਹ ਤੁਹਾਕੂ ਜਿਹੜਾ ਨਾ ਤਰੇ ਤੋਹਫੇ ਦਿੱਤੇ ਨਾ ਇਹਨਾਂ ਤੋਹਫਾਂ ਦੇ ਵਿੱਚ ਨਾ ਤੁਸੀਂ ਤੋਹਫੇ ਕਬੂਲ ਕਰੋ ਹਜ਼ਰਤ ਉਮਰ ਫਾਰੂਕ ਆਖਿਆ ਵੀ ਤੁਸੀਂ ਇਹ ਮੈਨੂੰ ਦੱਸੋ ਵੀ ਕਿਹੜੇ ਤੋਹਫੇ ਜਣੇ ਪਹਿਲੇ ਨੰਬਰ ਤੇ ਤਾਂ ਆਪ ਹਜ਼ੂਰ ਬਾਗ ਦੀ ਮਸਜਿਦ ਨਬਵੀ ਦਾ ਗਾਰਾ ਬਣਾਏ ਦੇ ਖੜੇ ਹਨ ਛੱਤ ਲਈ ਬਣਾ ਵਾਸਤੇ ਉਹਨਾਂ ਆਖਿਆ ਪਹਿਲੇ ਨੰਬਰ ਤੇ ਤਾਂ ਜ਼ਹਿਰ ਦਿੱਤਾ ਗਈ ਤੁਹਾਡਾ ਕੋਈ ਜ਼ਿੰਦਗੀ 'ਚ ਦੁਸ਼ਮਣ ਹੋਵੇ ਨਾ ਤਾਂ ਬਈ ਉਸਨੂੰ ਤੁਸੀਂ ਇੰਜ ਕਰਨਾ ਹੈ ਵੀ ਇੱਕ ਕਤਰਾ ਇੱਕ ਦੇ ਸੋ ਤਾਂ ਉਸੇ ਵਕਤ ਮਾਰ ਵੇ ਸੀ ਇਤਨੀ ਜ਼ਹਿਰੀਲੀ ਜ਼ਹਿਰ ਹੈ ਉਹਨਾਂ ਸਰਕਾਰ ਆਪ ਮੂੰਹ ਨਾਲ ਚਲਾਈ ਸ਼ੀਸ਼ੀ ਢੱਕਣਾ ਖੋਲ੍ਹ ਕੇ ਪੀ ਕੀਤੀ ਨੇ ਉਹਨਾਂ ਆਖਿਆ ਸਭ ਤੋਂ ਵੱਡਾ ਦੁਸ਼ਮਣ ਤਾਂ ਮੇਰਾ ਹੈ ਨਫਸ ਉਹ ਮਰ ਗਿਆ ਤਾਂ ਮੇਰਾ ਉਮਰ ਦਾ ਦੁਸ਼ਮਣ ਹੈ ਹੀ ਕੋਈ ਨਾ ਵਾ ਤੇ ਦੂਜੇ ਨੰਬਰ ਤੇ ਉਹਨਾਂ ਆਖਿਆ ਵੀ ਇਹ ਜੋ ਖੂਬਸੂਰਤ ਜਵਾਨ ਲੜਕੀ ਹੈ ਇਸ ਨਾਲ ਸ਼ਾਦੀ ਫਰਮਾਓ ਤੇ ਇਸ ਦੇ ਬਦਲੇ ਤੁਹਾਕੂ ਬਾਦਸ਼ਾਹੀ ਮਿਲ ਸੀ ਤੁਹਾਕੂ ਕੰਮ ਕਰਨ ਦੀ ਜ਼ਰੂਰਤ ਹੀ ਨਹੀਂ ਵਾ ਤੂੰ ਨਾ ਆਇਆ ਕਿ ਕੰਮ ਕੀਤਾ ਆਪਣੇ ਗੁਲਾਮ ਨੂੰ ਸਦਾ ਨੇ ਜਿਹੜੇ ਤੇਰੀ ਸ਼ਾਦੀ ਥਈ ਹੋਈ ਉਸ ਆਖਿਆ ਨਹੀਂ ਮੇਰੀ ਕੋਈ ਨਹੀਂ ਥਈ ਹੋਈ ਉਸ ਵਕਤ ਤੇ ਰੱਖਾ ਹੱਥ ਜਣੇ ਤੁਸਾਂ ਮੈਨੂੰ ਕੀ ਸਮਝੀ ਨੇ ਬੱਚੀ ਨੂੰ ਆਦੇ ਨੇ ਹਾਲਾਂਕਿ ਉਹ ਹਾਈ ਗੈਰ ਮੁਸਲਮ ਆਪਣੇ ਇਸਲਾਮ ਤੋਂ ਬਾਹਰ ਹੈ ਆਪਣੇ ਇਸਲਾਮ ਹੀ ਚਨਾਈ ਹੋ ਤੇ ਉਸ ਵਕਤ ਹਜ਼ੂਰ ਪਾਕ ਦੇ ਗੁਲਾਮ ਉਮਰ ਫਾਰੂਕ ਸਿਰ ਤੇ ਹੱਥ ਰੱਖੇ ਬੇਟੀ ਅਗਰ ਮੈਂ ਤੇਰਾ ਨਿਕਾਹ ਕਹੇ ਸ਼ਖਸ ਨਾਲ ਕਰਨਾ ਚਾਹਵਾਂ ਤਾਂ ਤੂੰ ਕਬੂਲ ਕਰੇ ਸੇ ਉਸ ਆਖੇ ਜਿਵੇਂ ਤੁਹਾਡਾ ਹੁਕਮ ਹੈ ਮੈਨੂੰ ਜੋ ਪਿੱਛੋਂ ਵਾਲਦ ਅਤੇ ਵਾਲਦਾ ਭੇਜ ਛੋੜੇ ਤੁਹਾਡੀ ਕਰਕੇ ਤੁਸਾਂ ਹੁਣ ਜਿਹੜੇ ਪਾਸੇ ਕਰੇ ਸੋ ਮੈਨੂੰ ਆਪ ਹੀ ਨੇ ਉਹਨਾਂ ਆਪਣੇ ਗੁਲਾਮ ਨਾਲ ਨਿਕਾਹ ਫਰਮਾ ਦਿੱਤਾ ਹਜ਼ਰਤ ਉਮਰ ਫਾਰੂਕ ਆਪਣੇ ਉਸ ਬੇਟੀ ਦੇ ਸਿਰ 'ਤੇ ਹੱਥ ਰੱਖੇ ਕਿ ਇਹ ਬੇਟੀ ਅੱਜ ਤੋਂ ਬਾਅਦ ਮੈਂ ਉਮਰ ਤੇਰਾ ਬਾਪ ਹਾਂ ਸਮਝ ਆਈ ਨਾ ਜਿੱਦਾਂ ਕੋਈ ਦੁੱਖ ਤਕਲੀਫ ਤੰਗੀ ਹੋਵੇ ਤੈਂ ਆਪਣੇ ਪੇਕੇ ਘਰ ਨਹੀਂ ਵੰਡਣਾ ਤੈਂ ਮੇਰੇ ਘਰ ਆਉਣਾ ਤੇਰੀ ਤੰਗੀ ਤਕਲੀਫ ਜਿਹੜੀ ਉਹ ਸੀ ਮੈਂ ਦੂਰ ਕਰੇ ਸਾਂ ਇਸਲਾਮ ਦੇ ਵਿੱਚ ਤਾਂ ਇਹ ਨਾ ਦੇਖੋ ਕਿ ਹਜ਼ਰਤ ਹਜ਼ੂਰ ਪਾਕ ਜਿਹੜੇ ਹਨ ਉਹਨਾਂ ਦੀਆਂ ਬੇਟੀਆਂ ਹਨ ਉਹਨਾਂ ਦੀਆਂ ਚਾਰ ਬੇਟੀਆਂ ਚਾਰਾਂ ਬੇਟੀਆਂ ਤੋਂ ਉਹਨਾਂ ਦੀ ਨਸਲ ਅਗਾਂ ਵੱਧਦੀ ਖੜੀ ਹੈ ਮਤਲਬ ਹਜ਼ੂਰ ਪਾਕ ਨਾਲ ਅੱਲਾ ਪਾਕ ਵਾਅਦਾ ਕੀਤਾ ਮੈਂ ਤੇਰੀ ਨਸਲ ਮੁਹੰਮਦ ਪਾਕ ਟੁਰੇ ਸਾਂ ਅਤੇ ਬੇਟੀ ਤੂੰ ਪੈਦਾ ਕਰੇ ਸਾਂ ਬੇਟਾ ਤੈਨੂੰ ਮੈਂ ਕੋਈ ਨਾ ਦੇ ਸਾਂ ਬੇਟਾ ਇੰਜ ਨਾ ਦੇ ਸਾਂ ਕਿ ਕੱਲ੍ਹ ਨੂੰ ਜਿਹੜਾ ਤੇਰੇ ਤੋਂ ਬਾਅਦ ਆ ਕੇ ਆਖਸੀ ਤੇਰੀ ਔਲਾਦ ਹੀ ਹੋਵੇ ਨਾ ਉਹ ਹੀ ਆਖੇ ਨਾ ਕਿ ਇਹ ਮੁਹੰਮਦ ਤੋਂ ਬਾਅਦ ਮੈਂ ਵੀ ਨਬੀ ਹਾਂ ਲੇਕਿਨ ਮੇਰੀ ਅੱਲਾ ਪਾਕ ਦੀ ਇੱਜ਼ਤ ਗੁਵਾਰਾ ਨਹੀਂ ਕਰਦੀ ਕਿ ਤੇਰੇ ਤੋਂ ਬਾਅਦ ਕੋਈ ਆਖੇ ਕਿ ਮੈਂ ਨਬੀ ਹਾਂ ਇਹ ਮੁਹੱਬਤ ਨਾ ਖਲੂਸ ਪਿਆਰ ਹੁੰਦਾ ਇੱਕ ਯਾਰ ਆਪਣੇ ਨਾਲ ਕਹਿਣ ਨੂੰ ਜ਼ਿਆਦਾ ਪਿਆਰ ਜਾਣ ਤੂੰ ਵੱਧ ਕੇ ਹੱਥ ਤੋਂ ਵੱਧ ਕੇ ਆਉਂਦਾ ਅਤੇ ਅੱਲਾ ਪਾਕ ਮਹਿਬੂਬ ਬਣਾਇਆ ਆਪਣੇ ਵਾਸਤੇ ਸਾਡੇ ਵਾਸਤੇ ਉਸ ਭੇਜ ਦਿੱਤਾ ਵੀ ਮੇਰੇ ਜਿਹੜੇ ਨਾ ਮਖਲੂਕਾਤ ਜਿਹੜੀ ਮੈਂ ਆਪਣੀ ਮਖਲੂਕ ਨੂੰ 70 ਗੁਣਾ ਪਿਆਰ ਕਰੀਨਾ ਮਤਲਬ 70 ਮਾਵਾਂ ਜਿਤਣਾ ਇੱਕ ਇਨਸਾਨ ਨਾਲ ਪਿਆਰ ਕਰੀਨਾ ਮਾਂ ਕੋ ਇੱਕ ਹਿੱਸਾ ਪਿਆਰ ਹੁੰਦਾ ਬੇਟੇ ਨਾਲ ਜਾਂ ਬੇਟੀ ਨਾਲ ਉਹ ਬਾਅਦ 'ਚ ਨਹੀਂ ਸੜਨ ਦਿੰਦੀ ਅੱਲਾ ਪਾਕ ਆਪਣੇ ਇਨਸਾਨ ਨਾਲ 70 ਮਾਵਾਂ ਜਿਤਨਾ ਪਿਆਰ ਕਰਦੇ ਉਹ ਕਿੱਥਾ ਜਹਾਨਮ ਵਿੱਚ ਸੜਨ ਨਹੀਂ ਦੇ ਇਸ ਵਾਸਤੇ ਅਸਾਂ ਜਿਹੜੇ ਮਖਲੂਕ ਹੈ ਨਾ ਅੱਲਾ ਦੀ ਪੈਦਾਵਾਰ ਹੈ ਲੇਕਿਨ ਅੱਲਾ ਪਾਕ ਜਿਹੜਾ ਨਾ
उस हजूर ने भेजा कि ए तै को देख के जहनम में वेंदे हो पिछा वाला मन तेरा ना सुनन तेरे ना नाल इन्हां नूं मुहब्बत प्यार खलूस होवे तेरे मुहब्बत दे नाल प्यार दे नाल खलूस दे नाल भी ये पिछा वालन जहनम में ना सड़न कोई तेरा ना गिने कोई मेरा गिने लेकिन ये जहनम तू इसे वसीले नाल बच सन। अलग बाबे आदम नू 300 साल बाद अल्लाह पाक माफ़ी दीती है रोंदे रहे आने इसे वास्ते हजूर पाक का वास्ता दिता गया है तां वात अल्लाह पाक उसने माफ़ी दीती है हज़रत आदम इस्लाम साडा बाप है नूरानी बाप है ते अम्मा हवा साड़ी माँ है सारी मखलूक दी ये अगू बात फिर के बने गए भावे कोई मुसलमान है भावे कोई सिख है ईसाई है जेड़े ही है ना मतलब गैर मजहब वो सब इको माँ बाप की औलाद है लेकिन अगू फिर के बन गए ठीक है ना बंदे समझ के ना समझ बन वेन हे हुन गुलाब दा फूल होंदा ना ओ बूटे नाल खड़ा होए ते बड़ा मतलब वो अपना अरूजे चौंदा है जेड़े ले उसनु नालो जुदा कर दे सो तो ओही कुरमावना शुरू थी वेंदा है बेशक साडा ही मसला को जी सलाम दे नाल इंज जेड़ा हजूर पाक दे नाल मोहब्बत खलूस प्यार रखसी उस दी आल औलाद ना रखसी ओ त जन्नत च बेशक अल्लाह पाक आदे के मैं उसनु बिना हिसाब किताब दे भेज दे सा जेड़ा उना नाल बुगज रखसी हजूर पाक दी आल औलाद नाल हजूर नाल लेकिन ओ वाती जहन्नम च त वैसी लेकिन वो सजा कुछ दुनिया तो भोग वे से कुछ उत्थे अपना जहनम च भोगे से भाई ते इस्लाम मैं अगे तेन इ गल पे करी ना अल्लाह पाक जेड़ा ना दीन दे हर कह नू बख्शद है चीज़ा लेकिन किताबें च या मतलब कुरान पाक कुरान पढ़ना इस्लाम जेड़ा इजाजत दीन दे भी दीन सीखो पढ़ो अमल करो करी दी को नहीं अवाम हूँ कोई धियाँ भेन इन साड़ियाँ दुनिया के वधियन टिकटॉक फेसबुक हर चीज़ तो मैं देता रहा मतलब इना बेहयाई फैली पई है लेकिन इन्ह धियाँ भेन वास्ते पैगाम है कि इस्लाम में चरावन इस्लाम तू इजाजत जेड़ा ना बाहर नहीं होनी चाहिए इजाजत इस्लाम नहीं दिता ना कि आप सरकार की बेटी है बीबी फातिमा ज़ारा तो हुसैन पाक इमाम हसन हुसैन की अम्मी है ना तो हज़रत अली पाक की बीवी आ ना ते ओ भाईजान तुसा ए मैं दसो भी उन्हां दा हिक सिर दा वाल नंगा थी आए ते दीन आई चढ़ा ओ तक जे ताई बीबी फातिमा बाग अपना दुपट्टा सिर ते नाई दिता जैंदा सूरज इतना हया करी दे ए कल को बशकियां वंडणियां तुसे बीबी फातिमा ज़ारा दे सदके नाल बशकीचणियां ते बीबी फातिमा ज़ारा आप आदी है बेटियो मेरिया दीन इस्लाम दे मेरे भाई तुसा माँ बाप दे इस्लाम ही जीवे ते थुआकू ये इजाजत नहीं मिलनी चाहिए कुरान इजाजत जेड़ा मेरा वालिद हजरत हजूर पाक सल्लल्लाहु अलैहि वसल्लम है ना उन्ना दी इजाजत नहीं के बेटियां सिर नंगे नाल या अद्धे कपड़े पावन या फैशन ये गैर मजहब है ये गैर मजहबा का मजहब है भाई जान अद्धे कपड़े पावने ते वात सिर ते दुपट्टा ना गया बंदा मतलब है ना कई किस्म ची है ना इस्लाम तो वात इजाजत नहीं दींदा लेकिन मेडिटियन हर जाते हर कहनू अल्लाह परदा च रखे धी भैन को अल्लाह नेक हदायत देवे वातो कई गाली होंदियां जेड़ियां नेट ते फेसबुक ते बंदा नहीं कर सकता करण तो बाहर है अल्लाह माफी दे बड़ी बेहयाई ये वाक्य टिकटॉक ते फेसबुक ते यूट्यूब ते जिथे लगा वना मोबाइल फोल तो बेहया ज्यादा दीन इस्लाम मऊ घाटे दीन इस्लाम वाले पासे तो वेंदा को नहीं उड़ मैं चिटा न पाड़ा हालांकि मैं इतु गया मेरे सोरा मैंने लाहौर मगाए उना बिठा मेरे मतलब बड़े भाई जान इन मेरे मतलब सोरे जान दे बड़े बेटे न उना मेरे ना राबता कीते मैं उना नु आखे जहेज इस्लाम विच गिनना जायज नहीं असा जहेज मजेज नहीं गिनते उन्ना वात मेरे बहनों ही मेरी बहन आखे वांच के भैया अपना सास नु मिलाओ मतलब खाला जान को मिल गए मतलब अपना घर वाली मतलब जेड़ी वाइफ है तेरी उसनु भी वांच के देखभाल ते ओ तेनु देखन बालन मैं वाती इस्लाम इजाजत नहीं दींदा मैं नहीं गया मैं रात दिहाड़ उतना बहन दे घर रहा उतो आराम नाल अपना तैयारी की थी घर वाला है हूँ ही मैं मंगावना चाहते आधे मेरा पैगाम ही बराए मेहरबानी जो कुछ हाँ मैं माड़ा चंगा थोड़े सामने हाँ
लेकिन ये है कि मेरा इस्लाम इजाजत नहीं देता कि शरीयत च इजाजत नहीं कि जे ती हक दे विच बीवी औरत कोई भी होवे ना आवे वंजे तो उसके करीब वंजना गुनाह है, बहुत सख्त गुनाह है, सगीरा कबीरा गुनाह है, ठीक है ना, ते बहुत वड़ा सख्त गुनाह है इस्लाम ते बाहर। यानी आए आहुर ते ता बीवी नहीं दिठी इस ये सोच है बस आड़ा जड़ा इस्लाम आता है जिते मंगनी थी गे उन्हों देखना भी फिलहाल उठे जाना भी अच्छी नहीं। अच्छा मैं तो नहीं समझी ना ते आवाम आस्ते पता नहीं आवाम के अगर कमेंट ऐसे दे सें सारे गांव ते वे ताक्षा नहीं हूँ दे सिस्टम बजे आके पता है कि मसला होता है कोई कहें दी मगेतर होती है कोई फौत की थी या कहें दी शादी होती है साला बाद छह महीना बाद बंदे इंजे डर डर के झक झक के दे दें भी यार ये मेरी मगेतर हो सी पता उसे ले लगता है जेड़े से निकाह थी मैं ध्यान ते बीवी घर आती है उसे ले पता लगता है कर्मा वाली मैं तेन अगे हूं ते डिठा को नहीं झलकियां नाल दे ध्यान एक बाय को हया होता है ना ते हूं हया को नहीं रह गया हूं नेट ते देख के एक बाय दे सामने वीडियो कॉल चल दी ना वैसा चल दी बच्ची कोई बला दी ने बच्चे कोई बला दी ने भी अपने आपस में गुफ्तगू कर गई ने लेकिन ये दीन इस्लाम इजाजत नहीं देता। अच्छा ये ते आखर दा मकसद है मैं नु मौका दित्ता गे भाई तू अपनी जणी नाल जो लोंदे दे नाल डिस्कस कर ता जे जिंदगी गुजार दी उथो पूछ भाई तेन पसंद है मैं तेन दे ऐसा के तू सा अपनी बच्ची उथो पूछो ਉਹਦਾ ਰੂਹ ਹੈ ਠੀਕ ਹੈ ਕਰ ਦਿਓ ਮੈਂ ਅਕੇਲਾ ਉਸਨੂੰ ਨਹੀਂ ਮਿਲਣਾ ਚਾਹੁੰਦਾ ਮੈਂ ਸ਼ਾਦੀ ਤੋਂ ਪਹਿਲੇ ਜਿਹੜੀ ਉਹਦੀ ਗੱਲ ਨਾ ਸੁਣਨਾ ਚਾਹੁੰਦਾ ਨਾ ਦੱਸਣਾ ਚਾਹੁੰਦਾ ਨਾ ਦੇਖਣਾ ਚਾਹੁੰਦਾ ਭਾਈ ਜਾਨ ਮੈਂ ਤਸਵੀਰ ਤੇ ਡਿੱਠੀ ਹੈ ਬਸ ਮੈਂ ਹਾਲਾਂਕਿ ਹਰ ਕਹਿੰਦੀ ਧੀ ਭੈਣ ਦੀ ਅੱਲਾ ਇੱਜ਼ਤ ਰੱਖੇ ਅਤੇ ਸਾਡੀਆਂ ਹੀ ਧੀਆਂ ਭੈਣਾਂ ਹਨ ਮੈਂ ਪਹਿਲੇ ਇਹ ਗੱਲ ਦੱਸ ਚੁੱਕਾ ਵੀ ਧੀਆਂ ਭੈਣਾਂ ਸਾਡੀਆਂ ਹੀ ਮੇਰੀਆਂ ਹੀ ਭੈਣਾਂ ਹਨ ਤਰੇ ਮੈਨੂੰ ਵੀ ਪਤਾ ਹੈ ਅਸਾਂ ਵੀ ਬੀਵੀਆਂ ਬੱਚਾ ਵਾਲੇ ਘਰ ਬਾਰਾਂ ਵਾਲੇ ਆਏ ਅਤੇ ਲੇਕਿਨ ਦੀਨ ਇਸਲਾਮ ਤਾਂ ਇਜਾਜ਼ਤ ਨਹੀਂ ਦਿੰਦਾ ਨਾ ਮੈਂ ਉਹ ਅੱਗੇ ਗੱਲ ਕਰ ਚੁੱਕਾ ਵੀ ਇਹ ਗੁਲਾਬ ਇਹਨਾਂ ਇਹ ਨਾਲ ਬੂਟੇ ਤੇ ਜੁਦਾ ਸੁੱਕਣੇ ਉਹ ਪੁੰਜੇ ਨਹੀਂ ਰਾਵਣਾ ਪਹਿਲੀ ਜਿਹੜੀ ਮਤਲਬ ਆਪਣੀ ਰੂਟੀ ਦੇ ਠੀਕ ਹੈ ਜੀ ਅੱਜ ਦੇ ਵਲੌਗ ਦੇ ਇੱਥੇ ਐਂਡ ਕਰਨ ਲੱਗੇ ਮੈਂ ਜੀ ਭਾਈ ਬੜੀਆਂ ਜ਼ਬਰਦਸਤ ਗੱਲਾਂ ਦੱਸੀਆਂ ਬੜੀਆਂ ਅੱਛੀਆਂ ਲੱਗੀਆਂ ਵਲੌਗ ਸਾਡਾ ਥੋੜ੍ਹਾ ਲੰਬਾ ਥੀਂਦਾ ਪਏ ਭਾਈ ਜਿਹੜੀ ਸਟੋਰੀ ਇਨਸ਼ਾਅੱਲਾ ਕੱਲ੍ਹ ਦੇ ਵਲੌਗ ਤੁਹਾਨੂੰ ਪੂਰੀ ਡਿਸਕਸ ਸੁਣਾਈਸੂ ਮੈਂ ਦਿੱਤੀਆਂ ਦਿਲਚਸਪ ਗੱਲਾਂ ਹੁੰਦੀਆਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਮੇਰਾ ਭਾਈ ਹੈ ਤਸਵਰ ਅਬਾਸ ਠੀਕ ਹੈ ਜੀ ਇਸ ਨੂੰ ਫੋਲੋ ਕੀਤਾ ਕਰੋ ਇਸ ਨੂੰ ਕਮੈਂਟ 'ਚ ਜਿਹੜਾ ਲਾਈਕ ਕੀਤਾ ਕਰੋ ਦੱਸਿਆ ਕਰੋ ਵੀ ਤੂੰ ਅੱਛੀ ਬਣਾ ਰਿਹਾ ਵਲੌਗ ਬਣਾ ਰਿਹਾ ਵੀਡੀਓ ਲੇਕਿਨ ਕੁਝ ਗੱਲਾਂ ਜਿਹੜੀਆਂ ਮੈਂ ਦੀਨ ਇਸਲਾਮ ਦੀਆਂ ਕਰ ਰਿਹਾ ਨਾ ਇਹ 100% ਮੇਰੇ ਦੇਖਣ 'ਚ ਤਾਂ ਸਹੀ ਨੇ ਅਗਾਂ ਕਹਿ ਨੂੰ ਪਸੰਦ ਆਵਣ ਜਾਂ ਨਾ ਆਵਣ ਉਹ ਉਸਦੀ ਮਰਜ਼ੀ ਹਰ ਕਹਿ ਆਪਣੀ ਕੀਤੀ ਭੋਗ ਮੰਨਣੀ ਹੈ ਜੀ ਠੀਕ ਇਨਸ਼ਾਅੱਲਾ ਚਲੀਏ ਹੁਣ ਹਾਂ ਅਸੀਂ ਹੁਣ ਜਾ ਰਹੇ ਹਾਂ ਅਸੀਂ ਜੀ ਬਾਹਰ ਮੈਂ ਜੀ ਅਸੀਂ ਜਾ ਰਹੇ ਆਪਣੀ ਡਿਊਟੀ 'ਤੇ ਅਤੇ ਅਸਾਂ ਹੁਣ ਇੱਕ ਰੋਟੀ ਖਾਧੀਏ ਅਤੇ ਬਾਅਦ ਅਸਾਂ ਕਿ ਉਹਨਾਂ ਥੋੜ੍ਹਾ ਛੋਟਾ ਜਿਹਾ ਵਲੌਗ ਬਣਾਇਆ ਵਾ ਜੀ ਉਮੀਦ ਕਰੀ ਨੇ ਵਲੌਗ ਤੁਹਾਨੂੰ ਪਸੰਦ ਆਇਆ ਹੋ ਸੀ ਮਜ਼ੀਦ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇ ਸੋ ਅੱਲਾ ਹਾਫਿਜ਼ ਪਾਕਿਸਤਾਨ ਜ਼ਿੰਦਾਬਾਦ।